ਵਾਹਿਗੁਰੂ ਸਾਹਿਬ ਜੀ ਰਾਗ ਮਲਾਰ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਖਾਣਾ ਪੀਣਾ ਹਸਣਾ ਸੌਣਾ ਵਿਸਰ ਗਿਆ ਹੈ ਮਰਣਾ ਖਸਮ ਵਿਸਾਰ ਖੁਆਰੀ ਕੀਨੀ ਤ੍ਰੇਗ ਜੀਵਨ ਨਹੀਂ ਰਹਿਣਾ ਪ੍ਰਾਣੀ ਏਕੋ ਨਾਮ ਧਿਆਵਹੁ ਆਪਣੀ ਪਤ ਸੇਤੀ ਘਰ ਜਾਵਹੁ ਰਹਾਉ ਤੋਦ ਨੋ ਸੇਵ ਹੈ ਤੁਜ ਕਿਆ ਦੇਵ ਹੈ ਮੰਗ ਹੈ ਲੇਵ ਹੈ ਰਹ ਹੈ ਨਹੀਂ ਤੂ ਦਾਤਾ ਜੀ ਆ ਸਭਨਾ ਕਾ ਜੀ ਆ ਅੰਦਰ ਜੀਉ ਤੁਹੀ ਗੁਰਮੁਖ ਨਾ ਗੁਰਮੁਖ ਧਿਆਵ ਹੈ ਸੇ ਅੰਮ੍ਰਿਤ ਪਾਵ ਹੈ ਸੇ ਸੂਚੇ ਹੋਹੀ ਅਹ ਨਿਸਨਾਮ ਜਪੋ ਰੇ ਪ੍ਰਾਣੀ ਮੈਲੇ ਹਛੇ ਹੋਹੀ ਜੇਹੀ ਰੁਤ ਕਾਇਆ ਸੁਖ ਤੇਹਾ ਤੇ ਹੋ ਜੇਹੀ ਦੇਹੀ ਨਾਨਕ ਰੁਤ ਸੁਹਾਵੀ ਸਾਈ ਬਿਨ ਨਾਵੈ ਰੁਤ ਕੇਹੀ ਮਲਾ ਰੁਤ ਸੁਹਾਵੀ ਸਾਈ ਇਥੇ ਸਾਈ ਪਾਠ ਨਹੀਂ ਆਵੇਗਾ ਰੁੱਤ ਸੁਹਾਵੀ ਸਾਈ ਸਾਈ ਤੋਂ ਭਾਵ ਉਹੀ ਉਹੋ ਹੀ ਇਸ ਕਰਕੇ ਇੱਥੇ ਬਿੰਦੀਆਂ ਨਹੀਂ ਲਗਾਉਣੀਆਂ ਸਾਈ ਬੋਲਣਾ ਮਲਾਰ ਮਹੱਲਾ ਪਹਿਲਾ ਕਰੋ ਬਿਨੋ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੇ ਸੋਣ ਘਾਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੇ ਰਤੀ ਨੱਤੇ ਕਾਸ ਕੇ ਬੋਲਣਾ ਰੰਗੀ ਹੋਈ ਸੋਣ ਰਤੀ ਸੋਣ ਕਾਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੇ ਬਰਸ ਕਨਾ ਮੇਰਾ ਮਨ ਪੀਨਾ ਅੰਮ੍ਰਿਤ ਬੂੰਦ ਸੁਹਾਣੀ ਹਿਆਰੇ ਗੁਰ 모ਹੀ ਮਨ ਹਰ ਰਸ ਲੀਨਾ ਰਹਾਓ ਸਹਿਜ ਸੁਖੀ ਵਰ ਕਾਮਣ ਪਿਆਰੀ ਜੈਸ ਗੁਰ ਬਚਨੀ ਮਨ ਮਾਨਿਆ ਹਰ ਵਰਨਾਰ ਭਈ ਸੋਹਾਗਣ ਮਾਨ ਤਨ ਪ੍ਰੇਮ ਸੁਖਾਨਿਆ ਅਵਗਣ ਤਿਆਗ ਭਈ ਬੈਰਾਗਣ ਅਸਥਿਰ ਵਰ ਸੋਹਾਗ ਹਰੀ ਸੋਗ ਵਿਜੋਗ ਤਿਸ ਕਦੇ ਨਾ ਵਿਆਪੈ ਹਰ ਪ੍ਰਭ ਆਪਣੀ ਕਿਰਪਾ ਕਰੀ ਆਵਣ ਜਾਣ ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ ਨਾਨਕ RAM ਨਾਮ ਜਪ ਗੁਰਮੁਖ ਧਾਨ ਸੋਹਾ ਗਣ ਸੱਚ ਸਹੀ ਮਲਾਰ ਮਹੱਲਾ ਪਹਿਲਾ ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ ਹਉ ਮੈਂ ਕਰਤ ਗਵਾਇਆ ਪਰ ਧਾਨ ਪਰ ਨਾਰੀ ਰਾਤ ਨਿੰਦਾ ਬੇਖ ਖਾਈ ਦੁਖ ਪਾਇਆ ਸਬਦ ਚੀਨ ਭੈ ਕਪਟ ਨਾ ਛੂਟੇ ਮਨ ਮੁਖ ਮਾਇਆ ਮਾਇਆ ਬੰਤੀਆਂ ਕਈ ਵਾਰ ਪਹਿਲਾਂ ਵੀ ਕੀਤੀਆਂ ਮਨ ਮੁਖ ਨੰਨੇ ਨੂੰ ਸਿਹਾਰੀ ਆ ਗਈ ਮਨ ਮੁਖ ਪਾਠ ਇਕੱਠਾ ਨਹੀਂ ਹੋਵੇਗਾ ਜਿੱਥੇ ਸਿਹਾਰੀ ਨਹੀਂ ਨੰਨਾ ਮੁਕਤਾ ਹੈ ਉਥੇ ਮਨ ਮੁਖ ਅਰਥਵੇਂ ਸੰਗਤਾਂ ਦੇ ਨਾਲ ਸਾਂਝੇ ਕੀਤੇ ਸਨ ਜੋ ਮਨ ਦੇ ਪਿੱਛੇ ਚੱਲਣ ਵਾਲਾ ਆਪਣੀ ਮਰਜ਼ੀ ਕਰਨ ਵਾਲਾ ਗੁਰੂ ਕੀ ਨਾ ਮੰਨਣ ਵਾਲਾ ਉਸ ਨੂੰ ਮਨਮੁਖ ਕਿਹਾ ਹੈ ਜਿੱਥੇ ਨੰਨੇ ਨੂੰ ਸਿਹਾਰੀ ਆ ਗਈ ਮਾਨ ਮੁਖ ਮਨ ਵਿੱਚ ਵੀ ਔਰ ਮੂੰਹ ਵਿੱਚ ਵੀ ਇਉਂ ਇੱਥੇ ਇਹ ਪਾਠ ਵੱਖਰਾ ਵੱਖਰਾ ਹੈ ਹਾਂਜੀ ਸ਼ਬਦ ਚੀਨ ਭੈ ਕਪਟ ਨਾ ਛੂਟੇ ਮਾਨ ਮੁਖ ਮਾਇਆ ਮਾਇਆ ਅਜ ਘਰ ਭਾਰ ਲੱਦੇ ਆਤ ਭਾਰੀ ਮਨ ਮਾਰ ਜਨਮੇ ਜਨਮ ਗਵਾਇਆ ਮਨ ਭਾਵੈ ਸਬਦ ਸੁਹਾਇਆ ਭ੍ਰਮ ਭ੍ਰਮ ਜੋਨ ਭੇਖ ਬਹੁ ਕੀਨੇ ਗੁਰ ਰਖੇ ਸੱਚ ਪਾਇਆ ਰਹਾਉ ਤੀਰਥ ਤੇਜ ਨਿਵਾਰ ਨਾ ਨਾਤੇ ਹਰ ਕਾ ਨਾਮ ਨਾ ਪਾਇਆ ਰਤਨ ਪਦਾਰਤ ਪਰ ਹਰ ਤਿਆਗਿਆ ਜਾਤ ਕੋ ਤਤ ਹੀ ਆਇਆ ਬਿਸਟਾ ਕੀਟ ਭਇ ਉਤ ਹੀ ਤੇ ਉਤ ਹੀ ਮਾਹੇ ਸਮਾਇਆ ਅਦਿਕ ਸੁਆਦ ਰੋਗ ਅਦਿਕਾਈ ਬੇਨ ਗੁਰ ਸਹਜ ਨਾ ਪਾਇਆ ਸੇਵਾ ਸੁਰਤ ਰਹਿਸ ਗੁਣ ਗਾਵਾ ਗੁਰਮੁਖ ਗਿਆਨ ਵਿਚਾਰਾ ਖੋਜੀ ਉਪਜੈ ਬਾਦੀ ਬਿਨਸੈ ਹਉ ਬਾਲ ਬਲ ਗੁਰ ਕਰਤਾਰਾ ਹਮ ਨੀਚ ਹੋਤੇ ਹੀਣ ਮਤ ਝੂਠੇ ਤੂ ਸਬਦ ਸਵਾਰਣ ਹਾਰਾ ਆਤਮ ਚੀਨ ਤਹਾ ਤੂ ਤਾਰਣ ਸਚ ਤਾਰੇ ਤਾਰਣ ਹਾਰਾ ਬੈਸ ਸੁਥਾਨ ਕਹਾ ਗੁਣ ਤੇਰੇ ਕਿਆ ਕਿਆ ਕਥਉ ਅਪਾਰਾ ਅਲਖ ਨ ਲਖਿਐ ਅਗਮ ਅਜੂਨੀ ਤੂ ਨਾਥਾ ਨਾਥਣ ਹਾਰਾ ਕੈਸਾ ਪਹਿ ਦੇਖ ਕਹੋ ਤੂੰ ਕੈਸਾ ਸਭ ਜਾਚਕ ਤੂੰ ਦਾਤਾਰਾ ਭਗਤ ਹੀਣ ਨਾਨਕ ਦਰ ਦੇਖੋ ਇਕ ਨਾਮ ਮਿਲੈ ਔਰ ਧਾਰਾ ਮਲਾਰ ਮਹੱਲਾ ਪਹਿਲਾ ਜੇਨ ਧਾਨ ਪਿਰ ਕਾ ਸਾਦ ਨਾ ਜਾਣਿਆ ਸਾ ਬਿਲਖ ਬਦਨ ਕੁਮਲਾਨੀ ਸੋ ਆਮ ਤੌਰ ਤੇ ਆਪਾਂ ਅਣਗਹਿਲੀ ਵਰਤ ਜਾਂਦੇ ਹਾਂ ਕਿ ਜੇਨ ਧਨ ਪਿਰ ਕਾ ਸਾਧਨਾ ਜਾਣਿਆ ਧਨ ਪਿਰ ਇਕੱਠਾ ਬੋਲ ਜਾਂਦੇ ਆ ਪਰ ਜਿਵੇਂ ਗੁਰਮੁਖਾਂ ਪਾਠ ਕੀਤਾ ਹੈ ਧਨ ਤੇ ਜਮਕ ਲਗਾ ਕੇ ਜੇਨ ਧਨ ਪਿਰ ਕਾ ਸਾਧਨਾ ਜਾਣਿਆ ਸਾ ਬਿਲਖ ਬਦਨ ਕੁਮਲਾਨੀ ਜੇਨ ਧਨ ਪਿਰ ਕਾ ਸਾਧਨਾ ਜਾਣਿਆ ਸਾ ਬਿਲਖ ਬਦਨ ਕੁਮਲਾਨੀ ਭਈ ਨਿਰਾਸੀ ਕਰਮ ਕੀ ਫਾਸੀ ਬੇਨ ਗੁਰ ਪਰਮ ਭੁਲਾਨੀ ਬਰਸ ਘਨਾ ਮੇਰਾ ਪੇਰ ਘਰ ਆਇਆ ਬਲ ਜਾਵਾਂ ਗੁਰ ਆਪਣੇ ਪ੍ਰੀਤਮ ਜਿਨ ਹਰ ਪ੍ਰਭ ਆਣ ਮਿਲਾਇਆ ਰਹਾਉ ਨਉ ਤਨ ਪ੍ਰੀਤ ਸਦਾ ਠਾਕੁਰ ਸਿਓ ਅਨ ਦਿਨ ਭਗਤ ਸੁਹਾਵੀ ਮੁਕਤ ਭਏ ਗੁਰ ਦਰਸ ਦਿਖਾਇਆ ਜੋਗ ਜੋਗ ਭਗਤ ਸੁਭਾਵੀ ਹਮ ਥਾਰੇ ਤ੍ਰੇ ਭਵਨ ਜਗ ਤੁਮਰਾ ਤੂ ਮੇਰਾ ਹਉ ਤੇਰਾ ਸਤਗੁਰ ਮਿਲਿਆ ਨਿਰੰਜਨ ਪਾਇਆ ਬਹੁਰ ਨ ਭਵ ਜਲ ਫੇਰਾ ਆਪਣੇ ਪਿਰ ਹਰ ਦੇਖ ਵੇਗਾਸੀ ਤਉ ਧਨ ਸਾਚ ਸੀਗਾਰੋ ਅਕੋਲ ਨਿਰੰਜਨ ਸਿਓ ਸਚ ਸਾਚੀ ਅਕਾਲ ਨਿਰੰਜਨ ਸਿਓ ਸਚ ਸਾਚੀ ਗੁਰਮਤਿ ਨਾਮ ਅਧਾਰੋ ਮੁਕਤ ਭਈ ਬੰਧਨ ਗੁਰ ਖੋਲੇ ਸਬਦ ਸੁਰਤਿ ਪਤ ਪਾਈ ਨਾਨਕ ਆਰਾਮ ਨਾਮ ਰਿਦ ਅੰਦਰ ਗੁਰਮੁਖ ਮੇਲ ਮਿਲਾਇ ਮਹੱਲਾ ਪਹਿਲਾ ਮਲਾਰ ਪਰਦਾਰਾ ਪਰ ਧਾਨ ਪਰ ਲੋਭਾ ਹਉ ਮੈਂ ਬਿਖੇ ਬਕਾਰ ਦੋਸ਼ ਤਪਾਉ ਤਜ ਨਿੰਦ ਪਰਾਈ ਕਾਮ ਕ੍ਰੋਧ ਛੰਡਾਰ ਮਹਿਲ ਮਹਿ ਬੈਠੇ ਅਗਮ ਅਪਾਰ ਪੀਤਰ ਅੰਮ੍ਰਿਤ ਸੋਈ ਜਨ ਪਾਵੇ ਜਿਸ ਗੁਰ ਕਾ ਸਬਦ ਰਤਨ ਆਚਾਰ ਰਹਾਉ ਦੋਖ ਸੁਖ ਦੂ ਸਮ ਕਰ ਜਾਣੈ ਬੁਰਾ ਭਲਾ ਸੰਸਾਰ ਸੁੱਧ ਬੁੱਧ ਸੁਰਤ ਨਾਮ ਹਰ ਪਾਈਐ ਸਤ ਸੰਗਤ ਗੁਰ ਪਿਆਰ ਐਹ ਨਿਸਲਾ ਹਰ ਨਾਮ ਪ੍ਰਾਪਤ ਗੁਰ ਦਾਤਾ ਦੇਵਣ ਹਾਰ ਗੁਰਮੁਖ ਸਿੱਖ ਸੋਈ ਜਨ ਪਾਏ ਜਿਸ ਨੋ ਨਦਰ ਕਰੇ ਕਰਤਾਰ ਕਾਇਆ ਮਹਿਲ ਮੰਦਰ ਘਰ ਹਰ ਕਾ ਤਿਸ ਮਹਿ ਰਾਖੀ ਜੋਤ ਅਪਾਰ ਨਾਨਕ ਗੁਰਮੁਖ ਮਹਿਲ ਬੁਲਾਈਐ ਘਰ ਮੇਲੇ ਮੇਲਣ ਹਾਰ ਮਲਾਰ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਵਣ ਪਾਣੀ ਜਾਣੈ ਜਾਤ ਕਾਇਆ ਅਗਨ ਕਰੇ ਨੇ ਭ੍ਰਾਂਤ ਜਮਹਿ ਜੀਵ ਜਾਣੈ ਜੇ ਥਾਓ ਸੁਰਤਾ ਪੰਡਿਤ ਤਾ ਕਾ ਨਾਓ ਗੋਣ ਗੋਬਿੰਦ ਨਾ ਜਾਣਿ ਇਹ ਮਾਏ ਅਣ ਦੇਠਾ ਕਿਛ ਕਹਿਣ ਨਾ ਜਾਏ ਕਿਆ ਕਰ ਆਖ ਵਖਾਣੀਏ ਮਾਏ ਰਹਾਉ ਉਪਰ ਦਾਰ ਅਸਮਾਨ ਪਿਆਲ ਕਿਉ ਕਰ ਕਹੀਏ ਦੇਹੋ ਵਿਚਾਰ ਬਿਨ ਜਿਹਵਾ ਜੋ ਜਪੈ ਆਏ ਕੋਈ ਜਾਣੈ ਕੈਸਾ ਨਾਉ ਕਥਨੀ ਬਦਨੀ ਰਹਿ ਨੇਪ੍ਰਾਂਤ ਸੋ ਬੂਜੈ ਹੋਵੈ ਜੇ ਸਦਾਤ ਐਹ ਨਿਸ ਅੰਤਰ ਰਹਿ ਲੇਵ ਲਾਇ ਸੋਈ ਪੁਰਖ ਜੇ ਸਚ ਸਮਾਇ ਜਾਤ ਕੋ ਲੀਨ ਸੇਵਕ ਜੇ ਹੋਏ ਤਾਕਾ ਕਹਿਣਾ ਕਹੋ ਨਾ ਕੋਇ ਵਿੱਚ ਸਨਾਤੀ ਸੇਵਕ ਹੋਏ ਨਾਨਕ ਪਣੀਆ ਪਹਿਰੈ ਸੋਏ ਮਲਾਰ ਮਹੱਲਾ ਪਹਿਲਾ ਦੁਖ ਵੇਸ਼ੋੜਾ ਇਕ ਦੁਖ ਭੂਖ ਇਕ ਦੁਖ ਸਖਤ ਵਾਰ ਜਮਦੂਤ ਇਕ ਦੁਖ ਰੋਗ ਲਗੈ ਤਨ ਧਾਇ ਵੈਦਨਾ ਭੋਲੇ दारू ਲਾਏ ਵੈਦਨਾ ਭੋਲੇ दारू ਲਾਏ ਦਰਦ ਹੋਐ ਦੁਖ ਦੁਖ ਰਹਿ ਸਰੀਰ ਦਰਦ ਹੋਵੇ ਦੋਖ ਰਹਿ ਸਰੀਰ ਐਸਾ ਦਾਰੂ ਲਗੈ ਨਾ ਵੀਰ ਰਹਾਓ ਖਸਮ ਵਿਸਾਰ ਕੀਏ ਰਸ ਭੋਗ ਤਾਂ ਤਾਨ ਓਠ ਖਲੋਏ ਰੋਗ ਮਨ ਅੰਧੇ ਕਾ ਮਿਲੈ ਸਜਾਏ ਵੈਦ ਨਾ ਭੋਲੇ ਦਾਰੂ ਲਾਏ ਚੰਦਨ ਕਾ ਫਲ ਚੰਦਨ ਵਾਸ ਮਾਨਸ ਕਾ ਫਲ ਘਟ ਮਹਿ ਸਾਸ ਸਾਸ ਗਾਇ ਕਾਇ ਢਲ ਪਾਏ ਤਾ ਕਹਿ ਪਾਛੈ ਕੋਏ ਨਾ ਖਾਏ ਕੰਚਨ ਕਾਇ ਨਿਰਮਲ ਹੰਸ ਜਿਸ ਮਹਿ ਨਾਮ ਨਿਰੰਜਨ ਅੰਸ ਦੂਖ ਰੋਗ ਸਭ ਗਇਆ ਗਵਾਏ ਦੂਖ ਰੋਗ ਸਭ ਗਇਆ ਗਵਾਏ ਨਾਨਕ ਛੂਟ ਸ ਸਾਚ ਨਾਏ ਮਲਾਰ ਮਹੱਲਾ ਪਹਿਲਾ ਦੋਖ ਮੋਹਰਾ ਮਾਰਨ ਹਰ ਨਾਮ ਸਿਲਾ ਸੰਤੋਖ ਪੀਸਣ ਹੱਥ ਦਾਨ ਨਿਤ ਨਿਤ ਲੇਹੋ ਨਾ ਚੀਜੈ ਦੇਹ ਅੰਤ ਕਾਲ ਜਮ ਮਾਰੈ ਠੇਹ ਜਮ ਮਾਰੈ ਠੇਹ ਐਸਾ ਦਾਰੂ ਖਾਹੇ ਗਵਾਰ ਜਿਤ ਖਾਦੈ ਤੇਰੇ ਜਾਹੇ ਵਿਕਾਰ ਰਹਾਉ ਰਾਜਮਾਲ ਜੋਬਨ ਸਭ ਛਾਵ ਰਾਤ ਫਿਰੰਦਾ ਦੀ ਰਾਤ ਫਿਰੰਦਾ ਦੀ ਸਹਿ ਥਾਵ ਦੇਹ ਨਾ ਨਾ ਹੋਵੇ ਜਾਤ ਉਥੈ ਦੇਹ ਐਥੈ ਸਭ ਰਾਤ ਸਾਧ ਕਰ ਸੰਧਾ ਤ੍ਰਿਸ਼ਨਾ ਘਿਉ ਤੇਲ ਕਾਮ ਕ੍ਰੋਧ ਅਗਨੀ ਸਿਉ ਮੇਲ ਹੋਮ ਜਗ ਅਰ ਪਾਠ ਪੁਰਾਣ ਜੋ ਤਿਸ ਭਾਵੈ ਸੋ ਪਰਵਾਣ ਤਪ ਕਾਗਦ ਤੇਰਾ ਨਾਮ ਨੀਸਾਨ ਜਿਨ ਕੋ ਲਿਖਿਆ ਇਹੋ ਨਿਧਾਨ ਸੇ ਤਨਵੰਤ ਦਿਸ ਹੈ ਘਰ ਜਾਏ ਨਾਨਕ ਜਨਨੀ ਧੰਨੀ ਮਾਏ ਮਲਾਰ ਮਹੱਲਾ ਪਹਿਲਾ ਬਾਗੇ ਕਾਪੜ ਬੋਲੇ ਬੈਣ ਲੰਮਾ ਨੱਕ ਕਾਲੇ ਤੇਰੇ ਨੈਣ ਕਭੂ ਸਾਹਿਬ ਦੇਖਿਆ ਭੈਣ ਊ ਊਡਾ ਊੜਾ ਚੜਾ ਅਸਮਾਨ ਊਡਾ ਊੜਾ ਚੜਾ ਅਸਮਾਨ ਸਾਹਿਬ ਸਮਰਥ ਤੇ ਰਹਿ ਤਾਨ ਜਾਲ ਥਲ ਡੂੰਗਰ ਦੇਖਾਂ ਤੀਰ ਥਾਨ ਥਨੰਤਰ ਸਾਹਿਬ ਪੀਰ ਜਿਨ ਤਾਨ ਸਾਜ ਦिए ਨਾਲ ਖੰਭ ਅਤ ਤ੍ਰਿਸ਼ਨਾ ਉਡਣੈ ਕੀ ਡੰਝ ਨਦਰ ਕਰੇ ਤਾਂ ਬੰਦਾ ਧੀਰ ਜਿਉ ਵੇਖਾ ਲੇ ਤਿਉ ਵੇਖਾਂ ਵੀਰ ਨਾ ਇਹੋ ਤਨ ਜਾਏਗਾ ਨਾ ਜਾਹੇਗੇ ਖੰਭ ਪੌਣੈ ਪਾਣੀ ਅਗਨੀ ਕਾ ਸੰਬੰਧ ਨਾਨਕ ਕਰਮ ਹੋਵੇ ਜਪਿਐ ਕਰ ਗੁਰ ਪੀਰ ਸਚ ਸਮਾਵੈ ਇਹੋ ਸਰੀਰ ਜਿਨ ਤਨ ਸਾਜ ਦੀਏ ਨਾਲ ਖੰਭ ਸੋ ਵਿਸਰਾਮ ਸਚ ਤੇ ਰਖਣਾ ਜਿਨ ਤਨ ਸਾਜ ਦੀਏ ਨਾਲ ਖੰਭ ਆਤ ਤ੍ਰਿਸ਼ਨਾ ਉੱਡਣੇ ਕੀ ਢੰਗ